नानक देव जी ने उस बस्ती नू अग लाती सी ते अग ला संगरूर ते बठिंडा ऐ बीच ते लिया के लाते ऐ जोर लगदा सी मोटरसाइकिल दा ऐ नहीं पता हुण सानू इत्थों उतर के ले जाना पवे ते इत्थे सारा मेन्यू लिखिया होया आल हुण आपां बाई नू कह भी नहीं सकदे वी इहदे विचों सानू इक प्लेट आ ला दे इक तरीक हैगी है जी 13 फरवरी 2023 ये है जी गुरद्वारा साहब चेन्नई का सिंह सभा गुरद्वारा साहब आ रहायश का प्रबंध सब तो तकड़ा या सब तो वड्डा रहायश का प्रबंध इस गुरु घर के इत्थे आपां दो रातां लाईआं ने एक तो रात नूं आपां पहुंचे सी ते एक रात कल लाई आ ते अज सवेरे 6 बजे तो पहलां आपां इत्थे मत्था टेक के चले आ जी जदों का टूर शुरू होया ना तो अज पहली बारी असी सवेरे 6 बजे तुरन लगे हाँ तो वह भी तां करके भी हुण गर्मी शुरू हो जाती है कि 8-9 बजे तो बाद असी रोज़ तुरते सी ते उहदे नाल की आ भी बाहां बूहां साडियां कालियां हो जांदियां सी सुख नाल पहलां ही वालियां कोई गोरियां नहीं सी तां करके मैं कहा भी चल जिन्नियां कु हैगियां ने बचा के घरे लै जाइए तो अज पहली बारी मतलब 6 बजे असी तुर पाँगे गर्मी इत्थे हैगी 40-42 डिग्री टैंपरेचर रहिंदा तमिलनाडु के हूँ भी 25-26 के नेड़े तेड़े आ चाहे सवेरे 6 बजे का टाइम आ मेन रोड से चढ़न सार ही इधरले पासे ढाबा सी ते बाई को हम आप चाह लवा रहे हैं तड़के उठन सार फिर उही जद्दोजहद हो जाती समझाने वाली बाई असी की खाना ते असी की पीना क्योंकि अभी तो असी भुल जाने रात में भी असी साउथ च फिरते हैं तो ये इतने कुछ होर बोलते हैं चाह वगैरह तो बाई हो रहे ना फेंट के देंगे ने चाह तड़के तड़के ऐ झक जी बना के यदा फायदा तो है स्वाद जी लगन लग गए पर माँ के पुत्ते ठंडी भी कर देंगे होंगे कदे कदे लो जी 13-14 किलोमीटर का सफर तय करके ना आप गुरु घर तो इस कलोनी के आ गए हैं सारी कलोनी जी है डिफेंस की कलोनी है आर्मी एरिया तो इतने इतने चर्च भी हैगी जिथे गुरु नानक देव जी जेकर आ कि गुरु नानक देव जी उस चर्च के आए हो क्योंकि जेकर यह मिलता गुरु नानक देव जी पहाड़ी के उपर आए थे एक दिन तो उस पहाड़ी के उत्ते ही इतने चर्च बनी हुई है बहुत वड्डी वह भी तुम्हें दसा इतिहास तो गुरद्वारा साहब का नाम है जी इतने ओटा गुरद्वारा तो इधरले पासे सारे जिहड़े ऑफिस ने यह आर्मी वाले दे ने ते निशान साहब इधर ते सामने गुरद्वारा साहब है जी वाहेगुरु जी का खालसा वाहेगुरु जी की फतेह तो नवे ब्लॉग नवी वीडियो के थोड़ा स्वागत करते हैं जी तो अज असी खड़े हैं चेन्नई चेन्नई के लास्ट दिन असी चेन्नई तो बाहर चले हैं तो जाते जाते सानू गुरु नानक देव जी के नाल जो इतिहास जुड़ा हुआ गुरद्वारा साहब का वो बारे जिक्र करांगे इतने ना पढ़ रहे हो जी ओटा गुरद्वारा तो यह जिहड़ा गुरद्वारा साहब कितने कितने जिक्र मिलता कि गुरु नानक देव जी आपकी उदासी वेले इतने आए थे ये पहाड़ी बनी हुई है एक बहुत वड्डी तो उत्थे ही गुरुद्वारा बनया हुआ डिफेंस कलोनी दे विच बनया हुआ तो गुरु नानक देव जी दे नाल दो इतिहास जुड़ते हैं इत्थों दे एक इतिहास तो यह जुड़ता कि इत्थे एक चर्च बनी हुई आ जिहड़ी कि सेंट थॉमस के नाम के उत्ते बनी हुई है बहुत वड्डी चर्च सी कि गुरु नानक देव जी इत्थे जदों आए ने तो गुरु नानक देव जी ने उन्हां पादरियां नूं उन्हां दी चर्च दे विच जाके उपदेश दिता सी सच का उपदेश दिता सी जिंदगी जीण का उपदेश दिता सी ते परमात्मा नाल सीधा किवें जुड़ना उहदे बारे दस्सिया सी तो दूजा इतिहास इतने जो जुड़ता कि इतने आ जगह के उत्ते ना इतों नेड़े तेड़े एक बहुत वड्डी एक गंदी बस्ती होंदी सी ते बहुत नरक भोग रहे सी लोग उत्थों दे ते गुरु नानक देव जी कहिंदे जो इतिहास किताबों के मिलता कि गुरु नानक देव जी ने उस बस्ती नूं अग लाती सी ते अग लाउण तों बाद जिन्ना चिर वह बस्ती दुबारा नहीं बसी दुबारा घर उत्थे नहीं पए जां दुबारा लोग उत्थे नहीं रहन लगे उन्ना चिर गुरु नानक देव जी इत्थे ही रहे ने तो जिहड़ा सेंट थॉमस चर्च है जिहदे बारे आपां तुहानूं दस के हटे गुरु नानक देव जी पादरियां नूं जाके उत्थे उपदेश दे के आए सी तां जीसस की शहीदी तो बाद कहा जाता कि वह बंदा सी जिहड़ा सेंट थॉमस इस जगह के उत्ते उपदेश देने वास्ते आया सी तां आपदे धर्म का प्रचार करने वास्ते आया सी तां उस सेंट थॉमस की भी इत्थे कहिंदे तीर मार के हत्या कर दित्ती गई सी तां जदों तीर मार के हत्या कर दित्ती गई है तां उस जगह के उत्ते अज्ज उह चर्च बनाई गई है पंजाब दे विच जिन्नियां भी ब्रांचां ने सेंट थॉमस के नाम दीआं
ਜਾਂ ਸਕੂਲ ਨੇ ਹਨਾ ਉਹ ਸਾਰੇ ਇੱਥੋਂ ਦੇ ਨਾਲ ਇਤਿਹਾਸ ਜੁੜਦਾ ਜੋ ਸੈਂਟ ਥਾਮਸ ਇੱਥੇ ਜਿਹੜੇ ਹੋਏ ਸੀ ਜਿਨ੍ਹਾਂ ਦੀ ਇੱਥੇ ਤੀਰ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਹਨਾਂ ਦੇ ਨਾਲ ਉਹ ਇਤਿਹਾਸ ਜੁੜਦਾ ਸੈਂਟ ਥਾਮਸ ਦਾ ਦੋ ਇਤਿਹਾਸ ਗੁਰੂ ਨਾਨਕ ਦੇਵ ਜੀ ਦੇ ਨਾਲ ਜੋ ਇੱਥੇ ਜੁੜਦੇ ਨੇ ਇਹ ਓਟਾ ਗੁਰਦੁਆਰਾ ਸਾਹਿਬ ਉਸ ਪਹਾੜੀ ਦੇ ਉੱਤੇ ਬਣਿਆ ਹੋਇਆ ਕੋਈ ਐਗਜੈਕਟ ਲੋਕੇਸ਼ਨ ਨਹੀਂ ਹੈ ਵੀ ਇਹ ਉਹੀ ਧਾਰਮਿਕ ਸਥਾਨ ਆ ਪਰ ਇਹ ਜ਼ਿਕਰ ਮਿਲਦਾ ਕਿ ਗੁਰੂ ਨਾਨਕ ਦੇਵ ਜੀ ਚੇਨਈ ਦੇ ਵਿੱਚ ਇੱਕ ਪਹਾੜੀ ਦੇ ਉੱਪਰ ਆਏ ਸੀ ਬਹੁਤ ਵੱਡੀ ਪਹਾੜੀ ਜਿਹੜੀ ਇੱਥੋਂ ਬੀਚ ਦੇ ਨਾਲ ਲੱਗਦੀ ਆ 2 ਕਿਲੋਮੀਟਰ ਦੇ ਨੇੜੇ ਤੇੜੇ ਇੱਥੋਂ ਬੀਚ ਆ ਸਮੁੰਦਰ ਆ ਬੰਗਾਲ ਦੀ ਖਾੜੀ ਤੇ ਡਿਫੈਂਸ ਕਲੋਨੀ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਓਟਾ ਗੁਰਦੁਆਰਾ ਸਾਹਿਬ ਤੇ ਇਹ ਚੇਨਈ ਦਾ ਗੁਰੂ ਨਾਨਕ ਦੇਵ ਜੀ ਨਾਲ ਜਿਹੜਾ ਇਤਿਹਾਸ ਜੁੜਦਾ ਉਹ ਆ ਜੀ ਲੋ ਜੀ ਤੜਕੇ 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 ਆ ਢਾਬੇ ਦੇ ਉੱਤੇ ਆ ਗਏ ਆਪਾਂ ਇੱਥੇ ਡੋਸਾ ਡੋਸਾ ਖਾਂਦੇ ਹਾਂ ਪੁੱਛਦੇ ਹਾਂ ਕਿਉਂਕਿ ਰੋਟੀ ਦਾ ਇੰਤਜ਼ਾਮ ਤਾਂ ਹੋਣਾ ਨਹੀਂ ਡੋਸਾ ਮਿਲੇਗਾ ਡੋਸਾ ਡੋਸਾ ਕਹਿੰਦਾ ਬਾਈ ਹੈਗਾ ਇੱਥੇ ਬਹਿ ਜਾਈਏ ਲਓ ਜੀ ਲਿਆਂਦੇ ਡੋਸੇ ਤੜਕੇ ਊਂ ਵੈਸੇ ਡੋਸਾ ਚੀਜ਼ ਵਧੀਆ ਸਾਡਾ ਵੀ ਖਾਣ ਨੂੰ ਵਾਰ ਵਾਰ ਜੀ ਕਰ ਰਿਹਾ ਪਰ ਰਾਤ ਨੂੰ ਸਾਨੂੰ ਰੋਟੀ ਮਿਲ ਜਾਇਆ ਕਰੇ ਫਿਰ ਸਾਨੂੰ ਕੋਈ ਚੱਕਰ ਨਹੀਂ ਪਰ ਰਾਤ ਨੂੰ ਵੀ ਅਸੀਂ ਕੱਲ੍ਹ ਸਾਨੂੰ ਰੋਟੀ ਨਹੀਂ ਮਿਲੀ ਯਾਰ ਚੌਲ ਖਾ ਕੇ ਸਾਰਿਆਂ ਲਓ ਜੀ ਲਿਆ ਕੇ ਮੋਟਰਸਾਈਕਲ PB13 ਅਤੇ PB03 ਸੰਗਰੂਰ ਅਤੇ ਬਠਿੰਡਾ ਐ ਬੀਚ 'ਤੇ ਲਿਆ ਕੇ ਲਾਤੇ ਛੱਲਾ ਮਾਰ ਰਿਹਾ ਸਮੁੰਦਰ ਸੂਰਜ ਹਜੇ ਚੜ੍ਹਿਆ ਚੜ੍ਹਿਆ ਹੀ ਆ ਅਤੇ ਇਹ ਜਿਹੜੀ ਬੀਚ ਆ ਯਾਰ ਇਹ ਸ਼ਾਂਤ ਆ ਇੱਥੇ ਕੋਈ ਬੰਦਾ ਨਹੀਂ ਹੈਗਾ ਬਸ ਆ 4-5 ਇੱਥੇ ਕਿਸ਼ਤੀਆਂ ਜਿਹੀਆਂ ਹੈਗੀਆਂ ਨੇ ਮੱਛੀਆਂ ਫੜਨ ਵਾਲੀਆਂ ਅਤੇ ਮਾੜਾ ਮੋਟਾ ਹੋਰ ਸਾਜੋ ਸਮਾਨ ਫੜਦੇ ਹੋਣੇ ਕਿਉਂਕਿ ਇੱਥੇ ਸੀ ਫੂਡ ਬਹੁਤ ਵਿਕਦਾ ਯਾਰ ਲੱਲੇ ਭੱਬੇ ਕੇਕੜੇ ਕੂਕੜੇ ਫੜ ਕੇ ਇੱਥੇ ਦੂਜੇ ਲੋਟ ਖਾਂਦੇ ਨੇ ਅਤੇ ਉਹ ਚੀਜ਼ਾਂ ਨੂੰ ਇਹ ਸੀ ਫੂਡ ਵਾਲੇ ਬੰਦੇ ਹੁੰਦੇ ਨੇ ਜਾ ਤੜਿਆ ਮੱਛੀਆਂ ਮੁੱਛੀਆਂ ਫੜ ਕੇ ਵੇਚਦੇ ਨੇ ਜਮਾਂ ਦੂਰ ਤੱਕ ਪੂਰਾ ਸ਼ਾਂਤ ਆ ਸਿਰਫ 1, 2, 3, 4 ਅਤੇ 5 ਕਿਸ਼ਤੀਆਂ ਫਿਰਦੀਆਂ ਨੇ ਉਹ ਵੀ ਨੋਰਮਲ ਜਿਹੀਆਂ ਕਿਸ਼ਤੀਆਂ ਹੁੰਦੀਆਂ ਨੇ ਜਿਹੜੀਆਂ ਅਤੇ ਆਹ ਮੋਟਰਸਾਈਕਲ ਲਿਆ ਕੇ ਲਾਤੇ ਇੱਥੇ ਬੀਚ ਦੇ ਉੱਤੇ ਬਹੁਤ ਖੁਸ਼ੀ ਵਾਲਾ ਮਾਹੌਲ ਬਣਿਆ ਪਿਆ ਅਤੇ ਇੱਧਰਲੇ ਪਾਸੋਂ ਐਂ ਆਹ ਸਾਰੀ ਦਲਦਲ ਜੀ ਦਲਦਲ ਕਹੀ ਜਾਂਦਾ ਇੱਧਰ ਰੇਤਾ ਸੀ ਪੂਰਾ ਮਿੱਟੀ ਫਸਣ ਵਾਲਾ ਅਤੇ ਪਿਛਲੇ ਪਾਸੇ ਦੇ ਨਾਲ ਸਾਰੀ ਸੜਕ ਜਾਂਦੀ ਆ ਉਹ ਸੜਕ ਇੱਧਰਲੇ ਪਾਸੇ ਜਾਂਦੀ ਹੈ ਚੇਨਈ ਨੂੰ ਇੱਧਰਲੇ ਪਾਸੇ ਮਹਾਬਾਲੀਪੁਰਮ ਨੂੰ ਅਤੇ ਕਿਸੇ ਟਾਈਮ ਜਿਹੜੀ ਸੁਨਾਮੀ ਆਈ ਸੀ ਨਾ ਉਹ ਇਸ ਏਰੀਏ ਦੇ ਵਿੱਚ ਹੀ ਆਈ ਸੀ ਇੱਥੋਂ 20 ਕਿਲੋਮੀਟਰ ਹੈਗਾ 18 ਕਿਲੋਮੀਟਰ ਮਹਾਬਾਲੀਪੁਰਮ ਉਹ ਵਾਲੀ ਜਗ੍ਹਾ ਸਾਰੀ ਆਹ ਵਾਲੀ ਏਰੀਏ ਦੇ ਵਿੱਚ ਸੁਨਾਮੀ ਆਈ ਸੀ 2004 ਦੀ ਗੱਲ ਗੁੱਲ ਆ ਅਤੇ 18-19 ਸਾਲ ਹੋ ਗਏ ਹੁਣ ਐਂ ਮਾਹੌਲ ਬਣਿਆ ਪਿਆ ਇੱਥੇ ਬੀਚ ਦਾ ਆਹ ਬੀਚ ਠੀਕ ਹੈ ਕੱਲ੍ਹ ਵਾਲੇ ਨਾਲੋਂ ਮਰੀਨਾ ਬੀਚ ਨਾਲੋਂ ਇੱਕ ਨਾ ਇੱਕ ਮੈਂ ਗੱਲ ਹੋਰ ਦੱਸਣੀ ਭੁੱਲ ਗਿਆ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਆਏ ਹਾਂ ਓਟਾ ਦੇ ਵਿੱਚ ਉਹ ਓਟਾ ਗੁਰਦੁਆਰਾ ਜਿਹੜਾ ਹੈਗਾ ਆਫੀਸਰ ਟ੍ਰੇਨਿੰਗ ਅਕੈਡਮੀ ਉਹਦਾ ਫੁੱਲ ਫਾਰਮ ਮਤਲਬ ਇਹ ਆ ਉਹ ਡਿਫੈਂਸ ਵਾਲਿਆਂ ਦਾ ਬਣਾਇਆ ਹੋਇਆ ਇੱਕ ਪਹਾੜ ਦੇ ਉੱਤੇ ਬਣਿਆ ਹੋਇਆ ਜਿੱਥੇ ਕਿਸੇ ਨੇ ਗੁਰੂ ਨਾਨਕ ਦੇਵ ਜੀ ਉਸ ਪਹਾੜ 'ਤੇ ਗਏ ਨੇ ਅਤੇ ਉਹ ਉੱਥੇ ਜਿਵੇਂ ਤੁਹਾਨੂੰ ਪਤਾ ਕਿ ਮਿਲਟਰੀ ਏਰੀਏ ਦੇ ਵਿੱਚ ਮਸਜਿਦ ਵੀ ਹੁੰਦੀ ਆ ਮੰਦਰ ਵੀ ਹੁੰਦਾ ਗੁਰਦੁਆਰਾ ਵੀ ਹੁੰਦਾ ਹੈ ਨਾ ਚਰਚ ਵੀ ਆ ਉੱਥੇ ਸਾਰਾ ਕੁਛ ਆ ਅਤੇ ਇੱਕ ਮੰਦਰ ਵੀ ਆ ਉਹਦਾ ਮੰਦਰ ਦਾ ਨਾਮ ਵੀ ਓਟਾ ਮੰਦਰ ਲਿਖਿਆ ਹੋਇਆ ਮਤਲਬ ਉਹ ਆਫੀਸਰਾਂ ਦੀ ਉੱਥੇ ਟ੍ਰੇਨਿੰਗ ਲੱਗਦੀ ਆ ਅਕੈਡਮੀ ਆ ਉੱਥੇ ਮਿਲਟਰੀ ਏਰੀਆ ਤਾਂ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਓਟਾ ਗੁਰਦੁਆਰਾ ਰੱਖਿਆ ਗਿਆ ਕੱਲ੍ਹ ਵਾਲੀ ਬੀਚ ਬਹੁਤ ਗੰਦੀ ਸੀ ਯਾਰ ਅੱਜ ਵਾਲੀ ਬੀਚ ਠੀਕ ਆ ਆਹ ਦੇਖ ਕੇਰਾਂ ਤਾਂ ਐਂ ਲੱਗਦਾ ਵੀ ਲੈ ਗਿਆ ਤੁਹਾਨੂੰ ਨਾਲ ਹੀ ਪਰ ਸਾਨੂੰ ਇਹ ਐਕਸਾਈਟਮੈਂਟ ਆ ਨਾ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਜਿਹੜੇ ਬੀਚਾਂ 'ਤੇ ਜਾਂਦੇ ਜੂੰਦੇ ਰਹਿੰਦੇ ਨੇ ਉਹਨਾਂ ਨੂੰ ਤਾਂ ਇਹ ਨੋਰਮਲ ਗੱਲਾਂ ਲੱਗਦੀਆਂ ਹੋਣੀਆਂ ਸਾਨੂੰ ਤਾਂ ਫਿਰ ਸਵਾਦ ਜਿਹਾ ਆ ਰਿਹਾ ਪਹਿਲੀ ਵਾਰੀ ਆ ਰਹੇ ਬਸ ਇਹ ਬੰਗਾਲ ਦੀ ਖਾੜੀ ਆ ਯਾਰ ਸਾਰੀ ਜਿਹੜੀ ਸੜਕ 'ਤੇ ਆਪਾਂ ਜਾ ਰਹੇ ਹਾਂ ਨਾ ਦੋਨੇ ਪਾਸੇ ਇਹਦੇ ਸਮੁੰਦਰ ਆ ਪਰਲੇ ਪਾਸੇ ਸਾਲਟ ਲੇਕ ਚੱਲਦੀ ਇੱਧਰਲੇ ਪਾਸੇ ਬੰਗਾਲ ਦੀ ਖਾੜੀ ਆ ਅੱਗੇ ਜਿਹੜਾ ਹਿੰਦ ਮਹਾਸਾਗਰ ਆਜੂਗਾ ਜਦੋਂ ਕੰਨਿਆਕੁਮਾਰੀ ਵਾਲੇ ਪਾਸੇ ਨੂੰ ਜਾਵਾਂਗੇ ਆਪਾਂ ਬਸ ਇਹ ਮਾਹੌਲ ਆ ਵੀ ਤੁਸੀਂ ਕੇਕੜੇ ਕੁਕੜੇ ਇੱਥੇ ਆਮ ਫਿਰਦੇ ਨੇ ਲਓ ਜੀ ਬੀਚ ਦੇਖਣ ਤੋਂ ਬਾਅਦ ਅਸੀਂ ਵਾਪਸ ਚੱਲੇ ਹਾਂ ਇਹ ਬੀਚ ਦੇ ਮੋਟਰਸਾਈਕਲ ਨਾਲ ਅਸੀਂ ਐਂ ਲੈ ਕੇ ਆਏ ਸੀ ਆਹ ਦੇ ਐਂ ਜ਼ੋਰ ਲੱਗਦਾ ਸੀ ਮੋਟਰਸਾਈਕਲ ਦਾ ਐਂ ਨਹੀਂ ਪਤਾ ਹੁਣ ਸਾਨੂੰ ਇੱਥੋਂ ਉੱਤਰ ਕੇ ਲਿਜਾਣਾ ਪਵੇ ਆਹ ਦੇਖ ਲਾ ਐਂ ਅਸੀਂ ਲੈ ਕੇ ਆਏ ਹਾਂ ਬੀਚ 'ਤੇ ਆਹ ਲਿਖਿਆ ਜਿਹੜਾ ਆਹ ਲਿਖਾ ਸਾਡਾ ਹੀ ਬਣਾਇਆ ਹੋਇਆ ਇਹ ਇੱਧਰੋਂ ਇਹਨੇ ਆਠਾ ਹੋਰ ਬਣਾ ਤਾ ਅਤੇ ਹਾਂ ਐਂ ਲੈ ਕੇ ਆਏ ਹਾਂ ਅਸੀਂ ਬੀਚ ਤੱਕ ਮੋਟਰਸਾਈਕਲ ਲਓ ਜੀ ਹੁਣ ਆਪਾਂ ਮਹਾਬਾਲੀਪੁਰਮ ਸ਼ਹਿਰ ਦੇ ਵਿੱਚ ਆ ਗਏ ਹਾਂ ਇਹਨੂੰ ਮਮਲਾਪੁਰਮ ਵੀ ਸ਼ਹਿਰ ਕਹਿ ਦਿੰਦੇ ਨੇ ਅਤੇ ਇਹ ਇੱਕ ਲੌਤਾ ਸ਼ਹਿਰ ਇਹੋ ਜਿਹਾ ਯਾਰ ਜਿਹੜਾ ਇੱਥੇ ਟੂਰਿਸਟ ਪਲੇਸ ਬਣਿਆ ਵੀ ਜਦੋਂ 2004 ਦੇ ਵਿੱਚ ਸੁਨਾਮੀ ਆਈ ਆ ਨਾ ਉਦੋਂ ਬਾਅਦ ਇਹ ਟੂਰਿਸਟ ਪਲੇਸ ਬਣਿਆ ਦੇਖ ਲਓ ਤੁਸੀਂ ਆਪ ਹਿਸਾਬ ਲਾ ਲਓ ਵੀ ਸੁਨਾਮੀਆਂ ਨੇ ਘਰ ਤੱਕ ਤਬਾਹ ਕਰਤੇ ਸੀ ਪਰ ਹੁਣ ਲੋਕਾਂ ਨੂੰ ਰੋਜ਼ਗਾਰ ਵੀ ਦੇਤਾ ਇੱਥੇ ਸਟਿੰਗ ਹੈ ਸਟਿੰਗ ਦੋ ਠੰਡੇ ਆ ਚਿਲਡ ਥੈਂਕ ਯੂ ਇੱਥੇ ਬਹਿ ਕੇ ਪੀ ਲੈਂਦੇ ਹਾਂ ਹੁਣ ਅਤੇ ਇੱਥੇ ਸਾਰਾ ਮੈਨਿਊ ਲਿਖਿਆ ਹੋਇਆ ਆਹ ਹੁਣ ਆਪਾਂ ਬਾਈ ਨੂੰ ਕਹਿ ਵੀ ਨਹੀਂ ਸਕਦੇ ਵੀ ਇਹਦੇ ਵਿੱਚੋਂ ਸਾਨੂੰ ਇੱਕ ਪਲੇਟ ਆਹ ਲਾ ਦੇ ਇੱਕ ਪਲੇਟ ਆਹ ਲਾ ਦੇ ਕਿਉਂਕਿ ਸਾਨੂੰ ਪਤਾ ਨਹੀਂ ਹੈ ਨਾ ਆਹ ਬਾਈ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਹੱਥ ਖੜੇ ਕਰ ਗਿਆ ਗੋਡੇ ਟੇਕ ਗਿਆ ਕਹਿੰਦਾ ਨਾ ਅਤੇ ਇੱਧਰਲੇ ਪਾਸੇ ਝਾਕ ਮਾਰਦੇ ਅਤੇ ਇੱਧਰ ਵੀ ਆਹੀ ਜਲੇਬੀ ਵਾਲੀ ਭਾਸ਼ਾ ਲਿਖੀ ਆ
मेरा चाचा भी गाँव हुंदा सी ते जंगल नूं अग ला दिंदा आकाश पन्नू कहिंदा बहुत वधिया पन्नू साहब कदर पाओ चाचा जी दी। इस शहर दा सामने भी इधरले पासे जगह बनी हुई आपां मुड़दे हुए देखांगे। इस शहर च ना अंग्रेज भी बहुत ने यार ते सारा शहर ही तुसीं ऐ ला लो वी इक तरह दा वर्ल्ड हैरीटेज आ क्योंकि शहर दे विच एंटर करन ते ही सानूं टिकट देनी पैंदी आ गड्डी वास्ते भी गड्डी दी शहर दे विच एंट्री हुंदी आ ते टिकट मोटरसाइकलां दा कोई पुछ गिछ नहीं हैगी इत्थे और सामने जिहड़ियां बसां खड़ियां ने सारियां टूरिस्ट वालियां बसां ने। ਤੁਸੀਂ ਆਪ ਸਾਹਿਬ ਲਾ ਲਓ ਵੀ ਸੁਨਾਮੀ ਦੇ ਆਉਣ ਤੋਂ ਬਾਅਦ ਹੀ ਜੇ ਲੋਕਾਂ ਦਾ ਰੋਜ਼ਗਾਰ ਸੁਨਾਮੀ ਨੇ ਕਿਹੜਾ ਖੋਲਿਆ ਨਾ ਤਾਂ ਵਾਧੂ ਰੋਜ਼ਗਾਰ ਉਹਨਾਂ ਨੂੰ ਬਾਅਦ 'ਚੋਂ ਦੇ ਵੀ ਦਿੱਤਾ ਕਿਉਂਕਿ ਇੱਥੇ ਯਾਰ ਹੁਣ ਟੂਰਿਸਟ ਏਰੀਆ ਬਣ ਗਿਆ ਅਤੇ ਬੱਸਾਂ ਲੋਕਲ ਅਤੇ ਹੋਰ ਬਹੁਤ ਤਰ੍ਹਾਂ ਦੀਆਂ ਇੱਥੇ ਆ ਜਾਂਦੀਆਂ ਨੇ ਗੇੜਾ ਛੇੜਾ ਦੇਣ ਵਾਸਤੇ ਲੋਕ ਆ ਸਾਰੀਆਂ ਟੈਕਸੀਆਂ ਫਿਰਦੀਆਂ ਨੇ। ਉਹ ਜੀ 15-15 ਰੁਪਏ ਦੀ ਪਰਚੀ ਕਢਾ ਕੇ ਮੋਟਰਸਾਈਕਲ ਦੀ ਆਪਾਂ ਪਾਰਕਿੰਗ 'ਚ ਆ ਗਏ ਹਾਂ ਅਤੇ ਹੁਣ ਆਪਾਂ ਦੇਖਾਂਗੇ ਮਹਾਬਾਲੀਪੁਰਮ ਸ਼ਹਿਰ ਇੱਥੋਂ ਦੇ ਟੈਂਪਲ ਜਾਂ ਫਿਰ ਵਰਲਡ ਹੈਰੀਟੇਜ ਦੀਆਂ ਸਾਈਟ ਇੱਥੇ ਹੈਗੀਆਂ ਨੇ ਸਾਰੀਆਂ ਤੁਹਾਨੂੰ ਦਿਖਾਵਾਂਗੇ ਅਤੇ ਆਪ ਵੀ ਦੇਖਾਂਗੇ। ਇੱਥੋਂ ਪੌਂਡੀਚੇਰੀ ਰਹਿ ਗਿਆ ਸਾਰਾ 100 ਕਿਲੋਮੀਟਰ ਦੇ ਨੇੜੇ ਤੇੜੇ ਅਤੇ ਚੇਨਈ ਆਪਾਂ ਛੱਡ ਕੇ ਆਏ 40-45-50 ਕਿਲੋਮੀਟਰ ਹੈ ਨਾ ਇਹ ਸਾਰਾ ਸਫ਼ਰ ਬੀਚ ਦੇ ਨਾਲ ਨਾਲ ਹੀ ਆ ਹੁਣ ਕੰਨਿਆਕੁਮਾਰੀ ਤੱਕ ਅਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫਿਰ ਹਾਜ਼ਰ ਹੁੰਦੇ ਹਾਂ ਸ਼ਾਮ ਨੂੰ 6 ਵਜੇ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਛੋਟੀ ਵੀਡੀਓ 10-12 ਮਿੰਟ ਦੀ ਕੋਈ ਵੱਡੀ ਵੀਡੀਓ ਨਹੀਂ ਹੈਗੀ ਅਤੇ ਆਹ ਸਾਰਾ ਪਿੱਛੇ ਵਰਲਡ ਹੈਰੀਟੇਜ ਵਾਲੀ ਸਾਈਟ ਠੀਕ ਆ ਅਤੇ ਕੈਮਰੇ ਕੁਮਰੇ ਸ਼ਾਇਦ ਇੱਥੇ ਲਾਊਡ ਨਹੀਂ ਹੋਣੇ ਚੱਲ ਸਾਰਾ ਕੁਝ ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਵਿੱਚ ਆਪਾਂ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।